अंतराल तो बाद एक बार फिर तुहाड़ा स्वागत है। तो असं अपने दर्शकों को दसना चाहते हैं कि जो सारे दर्शक लाइव सारे प्रोग्राम में इतने जुड़ना चाहते हैं, जम्मू जी तो कोई सवाल पूछना चाहते हैं या अपने कोई विचार प्रोग्राम में रखना चाहते हैं तो सानू कॉल कर सकते हैं। लाइव थले स्क्रीन पर नंबर दिए हुए हैं। तो जम्मू जी हुण अगला सवाल है यह है कि केजरी की जिहड़ी पंजाब फेरी है वह होने वाली है तो हुण सेवा सिंह सेखवां नाल मीटिंग होएगी। पिछली बार जो केजरीवाल इस पास आए थे बिजली की दरों लैके आए थे कि 300 यूनिट तो पहले जो बिजली है वह फ्री मुफ्त दी जाएगी, तो हुण अज की मुद्दा लैके आ रहे हैं ये? देखो अज जो दिल्ली के मुख्यमंत्री अरविंद केजरीवाल उन्होंने आलमोस्ट 1 बजे उन्हों की फ्लाइट जी हूँ 1 बज चुका जोड़ा साढ़े इधर का समा वो अमृतसर लैंड करने वाले होंगे ज कर गए होंगे उतो जरा जोड़े सबका अकाली मंत्री ने सेवा सिंह सेखवां उन्होंने पिंड सेखवां पिंड जाएंगे मेरे कल बटा जोड़ा बटाले के नेड़े हैगा उन्होंने एरिया पैंता उस पिंड जाएंगे तो उन्होंने मिलने तो सुभाविक है। वैसे केजरीवाल हुणी बीमार ने सेखवां साहब मिल सेहत का बहाना है पर एक्चुअली ये हैगा कि सेखवां जिहड़ा है तो सेखवां हुणां दा लड़का जगरूप सिंह जी दा नाम वो दोने जिहड़े आम आदमी पार्टी शामिल हो जाएंगे। पहला सेखवां हुणी जिहड़े है वो ब्रह्मपुरा हुणां दे नाल सीगे तो उन्होंने स जरा वक्रा जरा टकसा अकाली दल टकसाली बनया सी लीडर सके फिर टकसाली दल जरा तो सुखदेव सिंह ढींडसा इन्होंने एक दल बना लिया अकाली दल संयुक्त बना लिया तो कोई नाराजगियां नहीं हो गया कोई हो सकता कोई छोटी मोटी नाराजगी हो अज उन्होंने जरा अरविंद केजरीवाल को मिलना उन्होंने गलबात करनी है तो वह प्यो पुत जोड़े दोनों इस पास वाल जा रहे जिन्हों के बारे आम आदमी पार्टी के शामिल होंगे। इस मौके केजरीवाल के नाल जो पंजाब आप दे प्रधान ने भगवंत सिंह मान वह भी नाल हो कुछ MLA भी नाल हो सारे जोड़े सेखवां पिंड पहुँचे। अज जरा पंजाब की सियासत का जोड़ा केंद्र है वो चंडीगढ़ जां कल देहरादून से जिवें वह बदल के जड़ा वह सेखवां पिंड जड़ा चले गया अमृतसर अमृतसर तो सेखवां जड़ा चले गया। इहदे नाल ही थोड़ा जिहा होएगा कि अज ये पंजाब वजारत की मीटिंग भी हैगी वजारत का किस किस्म का रुख रहेगा जिहड़े नाज MLA ने मंत्री ने चार मंत्री ने जिहड़े पांच मंत्री ने कि वह वजारत जाणगे जां नहीं जाणगे जे जाणगे तो की मामले उठाउणगे सो इहदे इह भी देखणा जिहड़ा ना इंटरस्टिंग होएगा। पर केजरीवाल की फेरी जिहड़ी आ उह इसे गल नूं लैके हैगी चर्चा इह भी आ वी आम आदमी पार्टी ने बड़ी देर तो इस गल की चर्चा हो रही सी वी उन्होंने अपना मुख्यमंत्री दा चेहरा नहीं एलानिया वी उह चेहरा कौण एलाउण कदों एलानणगे अज कोई पॉसीबिलिटी हैगी इह अंदाजे कीते जा रहे कोई हो भी सकदी गल होण दे आसार घट ने भी चेहरा किनू एलानिया जाए। पहला मतलब केजरीवाल कह के इतने चंडीगढ़ जो प्रेस क्लब दे विच आए सीगे भी असी जिहड़ा अपना चेहरा जिहड़ा ना वो पंजाब चो एलानांगे पंजाब दा ही होएगा सिख भाईचारे चो होएगा ये हुण देखना होएगा कि वह चेहरा कदों एलांदे आ। इस गल नूं लैके पार्टी के अंदर भी थोड़ी बड़ी नाराजगी चल रही है जिहड़े एस्पीरेंट ने जिहड़े चेहरा बनण दे चाहवान ने उन्हां नूं भी लगता भी ये पार्टी जिहड़ी आ लेट करी जाती है। सो अज जिहड़ा माझे दे विच है मतलब जिते आम आदमी पार्टी पिछली वारी बड़ी हालत सीगी उसे वो हालत नूं बेहतर बनाने लई माझे की चोण की गई है। पिछली वारी सुच्चा सिंह छोटेपुर सीगा जिन्हां उत्ते भ्रिष्टाचार के दोष ला के अल्टीमेटली उन्होंने पार्टी चो कढ दिता गया सीगा जदों कि उन्होंने उपर इहो जिहा कोई दोष बड़े कोई लगते नहीं गए उन्होंने बारे कहा जाता भी वह ठीक है मूँह फट है पर उन्होंने उपर इहो जिहे कोई दोष नहीं सीगे ते उस इलाके दे विच पिछली वारी 25 सीटा ने माझे दियां साडे दर्शकों नूं पता होण 25 सीटा ने ते बहुते हल्कियां च इक अद्धे नूं छड के आम आदमी पार्टी दियां माझे दे बहुते हल्कियां च मेरे ख्याल सारे हल्कियां चो इक अद्धा छड के ਨੂੰ ਜ਼ਮਾਨਤਾਂ ਜ਼ਬਤ ਹੋਈਆਂ ਸੀ ਅਤੇ ਉਸ ਦੇ ਨਾਲ ਦੁਆਬਾ ਦੁਆਬੇ ਦੇ ਵਿੱਚ ਇਹਨਾਂ ਦੇ ਜਿਹੜੇ ਆ 2 MLA ਹੀ ਜਿੱਤੇ ਸੀਗੇ ਬਾਕੀਆਂ ਦੇ ਵਿੱਚ ਕੁਝ ਜ਼ਮਾਨਤਾਂ ਬਚਾ ਗਏ ਸੀ ਨਹੀਂ ਤਾਂ ਇੱਥੇ ਦੁਆਬੇ 'ਚ ਵੀ ਜ਼ਮਾਨਤਾਂ ਜ਼ਬਤ ਹੋਈਆਂ ਸੀ ਕਈ। ਸੋ ਮਾਝਾ ਜਿਹੜਾ ਚੋਣ ਐਂਗਲ ਤੋਂ ਚੋਣਾਂ ਦੇ ਦ੍ਰਿਸ਼ਟੀਕੋਣ ਤੋਂ ਕਾਫੀ ਅਹਿਮੀਅਤ ਰੱਖਦਾ ਅਤੇ ਉਹਦੇ ਨਾਲ ਜਿਹੜਾ ਇਹ ਸੇਵਾ ਸਿੰਘ ਸੇਖਵਾਂ ਸ਼ਾਮਿਲ ਹੋਣ ਨਾਲ ਥੋੜ੍ਹੀ ਜਿਹੀ ਇਸ ਗੱਲ ਦੀ ਸੰਭਾਵਨਾ ਬਣੇਗੀ ਕਿ ਆਮ ਆਦਮੀ ਪਾਰਟੀ ਨੇ ਮਾਝੇ ਵੱਲ ਵੀ ਧਿਆਨ ਦਿੱਤਾ ਨਹੀਂ ਤਾਂ ਮਾਝੇ ਦੇ ਵਿੱਚ ਇਹਨਾਂ ਦੀ ਕੋਈ ਲੀਡਰਸ਼ਿਪ ਉਸ ਕਿਸਮ ਦੀ ਨਹੀਂ ਹੈਗੀ
एक कुंवर विजय प्रताप सिंह जिहड़े आ आई जी ने उह ने, दूजे ए ने एक कुलदीप सिंह धालीवाल आ जिहड़े कदे विद्यार्थी आगू हुंदे सी। इह तीन आगू ने, कोई बाकी छोटे छोटे हो सकदे होर हुण, मतलब अहम पोटेंशियल वाला आगू अजे भी माझे दे विच इन्हां कोल नहीं हैगा जिहदे नाल इस किस्म दा इह लोकां नूं दिखा सकण वी शायद ਵੀ ਆਪ ਆ ਸਕਦੀ ਹੈ, ਆਪ ਦੇ ਵਿੱਚ ਨਵੇਂ ਲੀਡਰ ਆ ਗਏ। ਇਹੋ ਜਿਹੀ ਕੋਈ ਗੱਲ ਜਿਹੜੀ ਹੈ ਅਜੇ ਨਜ਼ਰ ਨਹੀਂ ਪੈਂਦੀ, ਇਹਦੇ ਨਾਲ ਇੱਕ ਹੁਲਾਰਾ ਜ਼ਰੂਰ ਆਪ ਨੂੰ ਮਿਲ ਸਕਦਾ, ਪਰ ਬਹੁਤ ਵੱਡਾ ਮਾਝੇ ਦੇ ਵਿੱਚ ਕੁਛ ਕਰ ਸਕਣ ਅਜੇ ਵੀ ਸਾਨੂੰ ਲੱਗਦਾ ਸ਼ੱਕ ਹੈ। ਹੋ ਸਕਦਾ ਹੋਰ ਦੋ ਚਾਰ ਆਗੂ ਸ਼ਾਮਿਲ ਹੋ ਜਾਣ, ਉਹਦੇ ਨਾਲ ਕੋਈ ਹੋਰ ਗੱਲ ਬਣ ਜਾਵੇ, ਪਰ ਅਜੇ ਜਿਹੜੀ ਹੈ ਗੱਲ ਜਿਹੜੀ ਉਸ ਪਾਸੇ ਵੱਲ ਬਣ ਨਹੀਂ ਰਹੀ। ਇਸੇ ਕਰਕੇ ਕੇਜਰੀਵਾਲ ਜਿਹੜੇ ਆ ਮਤਲਬ ਥੋੜ੍ਹੇ ਸਮੇਂ ਦੇ ਵਿੱਚ ਦੂਜੀ ਵਾਰੀ ਜਿਹੜੇ ਪੰਜਾਬ ਆ ਰਹੇ ਤੇ ਉਹਨਾਂ ਦਾ ਸਾਰਾ ਜ਼ੋਰ ਇਸੇ ਲਈ ਹੋਏਗਾ ਵੀ ਸੇਖਵਾਂ ਰਾਹੀਂ ਮਾਝੇ ਦੇ ਵਿੱਚ ਐਂਟਰੀ ਕਰਕੇ ਪਾਰਟੀ ਨੂੰ ਹੋਰ ਵਧਾਇਆ ਜਾਵੇ ਜੀ। ਤੇ ਹੁਣ ਇੱਕ ਲੀਕ ਤੋਂ ਹਟ ਕੇ ਅਸੀਂ ਖਬਰ ਕਰ ਰਹੇ ਹਾਂ, ਕਾਫੀ ਇੰਟਰਸਟਿੰਗ ਖਬਰ ਹੈ, ਤਾਂ ਹੀ ਅਸੀਂ ਕਰ ਰਹੇ ਹਾਂ ਕਿ ਭਿਖਾਰੀ ਨੇ ਵੀ ਆਪਣਾ ਬੈਂਕ ਬਣਾਇਆ, ਬੈਂਕ ਕਿੱਥੇ ਬਣਾਇਆ? ਦੇਖੋ ਬੈਂਕ ਤਾਂ ਨਹੀਂ ਐਸ ਸੱਚ ਬੈਂਕ ਵਰਗੀ ਉਹਨਾਂ ਨੇ ਉਹਨੂੰ ਬਣਾਉਣ ਦਾ ਫੈਸਲਾ ਕੀਤਾ। ਇਹ ਬਿਹਾਰ ਦੇ ਵਿੱਚ ਮੁਜ਼ੱਫਰਨਗਰ ਦੇ ਜਿਹੜੇ ਨਾ ਭਿਖਾਰੀ ਨੇ, ਭਿਖਾਰੀਆਂ ਦੀ ਗਿਣਤੀ ਉਸ ਜਿਨ੍ਹਾਂ ਨੇ ਕੀਤਾ ਕੰਮ 175 ਹੈਗੀ ਹੈ। ਉਹਨਾਂ ਨੇ ਬਕਾਇਦਾ ਉਹਦਾ ਇੱਕ ਆਪਣੇ ਭਿਖਾਰੀਆਂ ਦਾ ਇੱਕ ਪ੍ਰਧਾਨ ਬਣਾਇਆ ਹੋਇਆ, ਇੱਕ ਕੈਸ਼ੀਅਰ ਬਣਾਇਆ ਹੋਇਆ, ਇੱਕ ਸੈਕਟਰੀ ਬਣਾਇਆ ਹੋਇਆ। ਉਹ ਭਿਖਾਰੀ ਜਿਹੜੇ ਆ ਨਾ ਰੋਜ਼ ਦਾ ਰੋਜ਼ ਪੈਸਾ ਜਿੰਨਾ ਵੀ ਆਉਂਦਾ ਇਕੱਠਾ ਕਰਦੇ ਆ, ਉਹ ਕੁਝ ਦਿਨਾਂ ਬਾਅਦ ਮੀਟਿੰਗ ਕਰਦੇ ਆ ਆਪਣੀ, ਪੈਸਾ ਇਕੱਠਾ ਕਰਦੇ, ਉਹ ਪੈਸਾ ਜਿਹੜਾ ਲੋੜਵੰਦਾਂ ਨੂੰ ਅੱਗੇ ਵਿਆਜ 'ਤੇ ਦਿੰਦੇ ਆ। ਮਤਲਬ ਇਹ ਸਾਰਾ ਕੁਝ ਹੀ ਨਵਾਂ ਹੈਗਾ, ਮਤਲਬ ਵੀ ਭਿਖਾਰੀ ਇਹ ਤਾਂ ਆਇਆ ਸੀਗਾ ਵੀ ਇੱਕ ਭਿਖਾਰੀ ਕੋਲ ਕਿਸੇ ਕੋਲ ਕਰੋੜ ਰੁਪਇਆ ਵੀ ਨਿਕਲਿਆ, ਮਤਲਬ ਇਹੋ ਜਿਹੀਆਂ ਗੱਲਾਂ ਤਾਂ ਆਈਆਂ ਸੀ। ਪਰ ਬੈਂਕ ਵਰਗੀ ਕੋਈ ਜਗ੍ਹਾ ਬਣਾ ਲੈਣ, ਬੈਂਕ ਵਰਗਾ ਕੋਈ ਕੰਮ ਕਰ ਲੈਣ, ਇਹ ਨਵੀਂ ਗੱਲ ਜਿਹੜੀ ਆ ਸਾਡੇ ਤਜਰਬੇ 'ਚ ਆਈ ਵੀ ਭਿਖਾਰੀ ਇਸ ਪਾਸੇ ਵੱਲ ਵੀ ਜਾ ਸਕਦੇ। ਉਹ 175 ਭਿਖਾਰੀਆਂ ਨੇ ਜਿਹੜਾ ਨਾ ਇਹ ਆਪਣੇ ਰੋਜ਼ ਪੈਸੇ ਇਕੱਠੇ ਕਰਦੇ, ਇੱਕ ਥਾਂ ਦੇ ਇਕੱਠੇ ਕਰਦੇ, ਇੱਕ ਸੰਦੂਖੜੀ ਵੀ ਲਾਈ ਹੋਈ ਹੈ ਅਤੇ ਅੱਗੇ ਜਿਹਨਾਂ ਨੂੰ ਪੈਸੇ ਦਿੰਦੇ ਆ ਵਿਆਜ ਦੇ ਉੱਪਰ ਉਹਨਾਂ ਦਾ ਹਿਸਾਬ ਕਿਤਾਬ ਵੀ ਕਰਦੇ ਆ ਅਤੇ ਆਪਸ ਦੇ ਵਿੱਚ ਉਸੇ ਮੁਤਾਬਕ ਪੈਸੇ ਵੰਡਦੇ ਆ। ਇੱਕ ਨਵੀਂ ਕਿਸਮ ਦਾ ਸਿਸਟਮ ਭਿਖਾਰੀਆਂ ਨੇ ਕਾਇਮ ਕੀਤਾ ਹੋਇਆ ਅਤੇ ਕੁਝ ਜੇ ਬਹੁਤ ਹੋਵੇ ਤਾਂ ਉਹਨਾਂ ਤੋਂ ਵੱਧ ਭਿਖਾਰੀਆਂ ਤੋਂ ਅੱਗੇ ਲੋੜਵੰਦ ਹੋਵੇ ਉਹਨਾਂ ਨੂੰ ਵੀ ਦੇ ਦਿੰਦੇ ਆ। ਸੋ ਸਰਕਾਰ ਨੇ ਜਿਹੜੀ ਆਪਣੇ ਬਿਹਾਰ ਦੀ ਸਰਕਾਰ ਆ ਉਹਨੇ ਵੀ ਆਈਡੈਂਟੀਫਾਈ ਕਰਨਾ ਸ਼ੁਰੂ ਕੀਤਾ ਵੀ ਕਿੰਨੇ ਭਿਖਾਰੀ ਨੇ ਕੁਝ ਏਰੀਏ ਦੇ ਵਿੱਚ, ਤੋ ਉਹਨਾਂ ਨੂੰ ਮਦਦ ਕਰਨ ਦਾ ਵੀ ਫੈਸਲਾ ਕੀਤਾ ਵੀ ਇਹਨਾਂ ਨੂੰ 10-10 ਲੱਖ ਰੁਪਈਆ ਦਿੱਤਾ ਜਾਵੇ। ਇਹ ਸਕੀਮ ਇਹਨਾਂ ਦੀ ਚੰਗੀ ਹੈ, ਇੱਕ ਦੂਜੇ ਦੀ ਮਦਦ ਕਰਨ ਵਾਲੀ, ਪਰ ਇਹਦੇ ਨਾਲ ਜਿਹੜੀ ਬੁਰਾਈ ਹੈ ਮਤਲਬ ਮੰਗਣ ਦੀ, ਭੀਖ ਮੰਗਣ ਦੀ, ਇਹ ਦੂਰ ਹੋਏਗੀ ਜਾਂ ਇਹਦਾ ਕੀ ਬਣੇਗਾ? ਜਿਵੇਂ ਅਸੀਂ ਕਈ ਵਾਰ ਕਹਿੰਦੇ ਹਾਂ ਕਿ ਲੱਗਦੇ ਨਹੀਂ ਵੇਖਣ 'ਚ ਭਿਖਾਰੀ ਦੀ, ਇਹਨਾਂ ਨੇ ਸ਼ਾਇਦ ਪ੍ਰੋਫੈਸ਼ਨ ਚੁਣਿਆ ਹੋਇਆ, ਮਤਲਬ ਇਹ ਗੱਲ ਜਿਹੜੀ ਆ ਉੱਥੋਂ ਦੀ ਸਾਡੇ ਸਾਹਮਣੇ ਆਈ ਹੈ ਅਤੇ ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਇਹ ਸਾਂਝੀ ਕਰਨਾ ਚਾਹੁੰਦੇ ਸੀ ਵੀ ਭਿਖਾਰੀ ਪਹਿਲਾਂ ਇੱਕ ਇਹਦੇ 'ਚ ਗੱਲ ਹੋਰ ਮੈਂ ਕਹਿਣੀ ਚਾਹੁੰਦਾ, ਇਕੱਲਾ ਪਹਿਲਾਂ ਇਕੱਲਾ ਭਿਖਾਰੀ ਮੰਗਣ ਜਾਂਦਾ ਸੀ, ਅੱਜ ਕੱਲ੍ਹ ਇਕੱਲਾ ਨਹੀਂ ਜਾਂਦਾ, ਅੱਜ ਕੱਲ੍ਹ 3-4 ਇਕੱਠੇ ਹੋ ਕੇ ਜਾਂਦੇ। ਉਹਨੂੰ ਲੱਗਦਾ ਵੀ 3-4 ਇਕੱਠੇ ਹੋ ਕੇ ਜਾਵਾਂਗੇ ਵੱਧ ਪੈਸੇ ਮਿਲਣਗੇ ਅਤੇ ਕੋਈ ਨਾਮ ਨਹੀਂ ਕਰੇਗਾ। ਇਹੋ ਜਿਹਾ ਵੀ ਜਿਵੇਂ ਇਹ ਬੈਂਕ ਵਾਲਾ ਮਾਮਲਾ ਤੇ ਹੁਣ ਡਿਮਾਂਡ ਵੀ ਆਪ ਕਰਦੇ ਨੇ, ਮਤਲਬ ਥੋੜੇ ਬਹੁਤੇ ਨਹੀਂ, ਪਹਿਲਾਂ ਤਾਂ 5-10 ਰੁਪਏ ਦਿੰਦੇ ਸੀ, ਹੁੰਦੇ 100 ਰੁਪਏ ਦੇ ਦਿਓ, 200 ਦੇ ਦਿਓ। ਹਾਂਜੀ, ਸੋ ਮਤਲਬ ਜੇ ਦੇਸ਼ ਦੇ ਭਿਖਾਰੀ ਜਾਗਰੂਕ ਹੋਏ ਤੇ ਦੇਸ਼ ਦੀ ਵਸੋਂ ਕਦੋਂ ਜਾਗਰੂਕ ਹੋਏਗੀ? ਸਵਾਲ ਤਾਂ ਇਹ ਹੈ ਪੰਜਾਬ ਦੇ ਵਿੱਚ ਜਿਵੇਂ ਕੁਝ ਲੋਕ ਜਿਹੜੇ ਆ ਪੋਲੀਟੀਸ਼ੀਅਨਾਂ ਨੂੰ ਸਵਾਲ ਕਰਨ ਲੱਗੇ ਆ ਜਾਂ ਅਫਸਰਸ਼ਾਹੀ ਨੂੰ ਸਵਾਲ ਕਰਨ ਲੱਗੇ, ਜੇ ਸਾਡਾ ਦੇਸ਼ ਜਾਗਰੂਕ ਹੋਵੇ, ਜੇ ਭਿਖਾਰੀਆਂ ਤੋਂ ਕੁਝ ਸਿੱਖ ਲਿਆ ਜਾਵੇ ਤਾਂ ਮੇਰਾ ਖਿਆਲ ਇਹ ਦੇਸ਼ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਵੈਸੇ ਹੀ ਖਤਮ ਹੋ ਸਕਦੀਆਂ। ਇਸ ਕਰਕੇ ਇਹ ਭਿਖਾਰੀ ਜੋ ਕਰ ਰਹੇ ਆ ਇਹਨਾਂ ਦਾ ਮਾਮਲਾ ਜਿਹੜਾ ਮਤਲਬ ਥੋੜ੍ਹਾ ਜਿਹਾ ਲੱਗਦਾ ਤਾਂ ਅਚੰਬੇ ਵਾਲਾ, ਪਰ ਜੇ ਉਹਨਾਂ ਸੋਚਿਆ ਜਾਂ ਕਰ ਰਹੇ ਕੁਝ, ਮੇਰੇ ਖਿਆਲ ਚੰਗੀ ਗੱਲ ਆ, ਉਹਨਾਂ ਨੂੰ ਆਪਣਾ ਜਿਹੜਾ ਪੇਸ਼ਾ ਉਹਦੀ ਥਾਂ 'ਤੇ ਕੋਈ ਹੋਰ ਕਰਨਾ ਚਾਹੀਦਾ, ਕੋਈ ਕੰਮ ਕਾਜ ਕਰਨਾ ਚਾਹੀਦਾ। ਮੰਗਣੇ ਮਤਲਬ ਉਦੋਂ ਮੰਗਦਾ ਇਨਸਾਨ ਜਦੋਂ ਉਹਦੇ ਹੱਥ ਪੈਰ ਰਹਿ ਜਾਣ, ਮਤਲਬ ਜਾਂ ਬਹੁਤ ਜ਼ਿਆਦਾ ਅਕਿਊਟ ਹੈਂਡੀਕੈਪ ਹੋਵੇ। ਅਦਰਵਾਈਜ਼ ਜਿਹੜੇ ਬੰਦੇ ਰਿਸ਼ਟ ਪੁਸ਼ਟ ਨੇ, ਕਈ ਵਾਰੀ ਸਾਨੂੰ ਬੜੇ ਮਿਲਦੇ, ਨੌਜਵਾਨ ਵੀ ਭਿੱਖਿਆ ਮੰਗਦੇ ਮਿਲ ਜਾਂਦੇ, ਮਤਲਬ ਇਹ ਪ੍ਰਥਾ ਜਿਹੜੀ ਇਹ ਠੀਕ ਨਹੀਂ ਗੀ, ਇਹ ਬੰਦ ਹੋਣੀ ਚਾਹੀਦੀ ਹੈ। ਬੰਦ ਕਿਵੇਂ ਹੋਏਗੀ ਜਾਂ ਨਹੀਂ ਹੋਏਗੀ ਇਹ ਇੱਕ ਲੰਮੇ ਚੌੜੀ ਡਿਬੇਟ ਦਾ ਮਾਮਲਾ ਹੈਗਾ, ਪਰ ਉਹਨਾਂ ਨੇ ਬੈਂਕ ਜ਼ਰੂਰ, ਬੈਂਕ ਵਰਗੀ ਆਪਣੀ ਸੰਸਥਾ ਜ਼ਰੂਰ ਬਣਾਈ ਹੈ ਅਤੇ ਇਹ ਇਹਦੇ ਰਾਹੀਂ ਉਹ ਆਪਣੀ ਇੱਕ ਦੂਜੇ ਦੀ ਮਦਦ ਜਿਹੜੀ ਆ ਉਹ ਕਰਦੇ ਜੀ। ਅਤੇ ਅਗਲੀ ਖਬਰ ਜੋ ਆ ਰਹੀ ਉਹ ਵੀ ਮਤਲਬ ਅਲੱਗ ਹੀ ਖਬਰ ਹੈ ਕਿ ਉੜੀਸਾ ਵਿੱਚ ਇੱਕ ਬੰਦਾ, ਉਹਦਾ ਨਾਮ ਹੈ ਨੀਲਾ ਮਨੀ ਸਾਂਬਰ, ਮਤਲਬ ਸੀ, ਅਤੇ ਉਹਨਾਂ ਦੀ ਵਾਈਫ ਦੀ ਜਦੋਂ ਡੈਥ ਹੋਈ ਅਤੇ ਜਦੋਂ ਉਹਨਾਂ ਦੀ ਚੀਖਾਂ ਨੂੰ ਜਲਾਉਣ ਲੱਗੇ ਅਤੇ ਉੱਥੇ ਹੀ ਛਾਲ ਮਾਰ ਕੇ ਉਹਨਾਂ ਨੇ ਵੀ ਸੁਸਾਈਡ ਕਹੀਏ ਜਾਂ ਸਤੀ ਕਹੀਏ, ਕੀ ਕਹਿ ਸਕਦੇ ਇਸ ਕੇਸ ਨੂੰ? ਦੇਖੋ ਅਸੀਂ ਬਹੁਤ ਕੁਛ ਸੁਣਿਆ ਪਿਛਲੇ 15-20 ਸਾਲਾਂ ਤੱਕ ਹਿੰਦੁਸਤਾਨ ਦੇ ਵਿੱਚ
सती प्रथा किसी ना किसी तौर तरह जारी सी। कानूनी तौर से सती प्रथा ये देश चो बंद है, सती प्रथा नहीं कर सकते। मतलब सती प्रथा कदे राजा मर गया जी। राजे की डेथ हो गई उदे नाल ही उदिया राणिया ने शहीद होना पैंदा सीगा। उनू उदी चिखा दे नाल ही नहीं सी मरना चाहुंदियां तां वी उन्हां नू मरना पैंदा सीगा। इह सती प्रथा कई लम्मा समा साडे देश दे विच चलदी रही जिहड़ी कि इनह्यूमन सीगी। इह गलत गल है, इह कदे नहीं होया वी जे राणी मर जाए तां राजा वी नाल मरेगा, इह कदे नहीं सी होया। जे राजा मर गया तां राणियां नू नाल मरना पैंदा सी, विच दासियां वी नाल मरदियां सीगियां। मतलब ये इनह्यूमन जिहड़ा मामला सीगा, इहदे खिलाफ आवाज उठती रही। आजादी तो बाद भी ये काम जारी रहा ते राजस्थान दे विच कई मामले जिहड़े आ सती प्रथा दे आए सीगे। पर जिहड़ी खबर दी असीं चर्चा करन लगे ये बड़ी अजीब किस्म दी है। हो सकदा पति पत्नी दे विच इन्ना ज्यादा प्रेम होवे ते पति अपनी पत्नी दी मौत बर्दाश्त ना कर सकया होवे। होया कि उड़ीसा दे विच जिहड़ा व्यक्ति है उहदी पत्नी दी 60 साल दी उम्र दे विच मौत हो गई, सांबर जिहड़ा सी नीलामणि सांबर। ते साढ़े जिहड़ा देश दे विच संस्कार करन दा इक्को तरह दा तरीका, जदों संस्कार हो रहा हुंदा उहदे च पैंदे आ मतलब जिहड़ियां पिंडां दे विच खास करके ਉਹ ਲੱਕੜਾਂ ਪਾ ਦਿੰਦੀਆਂ, ਅੱਗ ਲੱਗ ਜਾਂਦੀ ਹੈ ਤੇ ਸਿਖਰ ਵੱਲ ਨੂੰ ਜਦੋਂ ਅੱਗ ਚੱਲ ਜਾਂਦੀ ਹੈ ਤੇ ਉਦੋਂ ਲੋਕ ਇਸ਼ਨਾਨ ਕਰਨ ਚੱਲ ਜਾਂਦੇ ਆ। ਮਤਲਬ ਇੱਕ ਰਸਮੋ ਰਿਵਾਜ਼ ਸਾਡੇ ਦੇਸ਼ ਦੇ ਵਿੱਚ ਚੱਲ ਰਿਹਾ। ਤੇ ਜਦੋਂ ਉਹਨੇ ਦੇਖਿਆ ਵੀ ਉਹਦੇ ਚਾਰ ਮੁੰਡੇ ਵੀ ਆ, ਵੀ ਰਿਸ਼ਤੇਦਾਰ ਮੁੰਡੇ ਸਾਰੇ ਉੱਥੋਂ ਥੋੜ੍ਹਾ ਜਿਹਾ ਦੂਰ ਚਲੇ ਗਏ ਤੇ ਅੱਗ ਪੂਰੇ ਮਤਲਬ ਆਪਣੇ ਉਹਦੇ 'ਤੇ ਸੀ ਤੇ ਉਹਨੇ ਵੀ ਛਾਲ ਮਾਰੀ ਤੋ ਇੰਨਾ ਸੜ ਗਿਆ ਕਿ ਉਹਦੇ ਵਿੱਚ ਹੀ ਮਰ ਗਿਆ, ਪਤਨੀ ਦੇ ਨਾਲ ਹੀ ਉਹ ਮਰ ਗਿਆ। ਮਤਲਬ ਇਹਨੂੰ ਕੀ ਨਾਂ ਦਿੱਤਾ ਜਾਵੇ, ਮਤਲਬ ਇਹਨੂੰ ਲੈ ਕੇ ਚਰਚਾ ਹੈਗੀ ਆ। ਮਤਲਬ ਇਹੋ ਜਿਹੇ ਕੇਸ ਜਿਹੜੇ ਆ ਘੱਟ ਵੱਧ ਹੀ ਦੇਖਣ ਨੂੰ ਮਿਲਦੇ ਆ। ਮੈਂ ਆਪਣੀ ਲਾਈਫ 'ਚ ਪਹਿਲਾ ਕੇਸ ਵੇਖਿਆ। ਹਾਂਜੀ ਜੀ। ਸੋ ਅਸੀਂ ਵੀ ਸਾਨੂੰ ਲੱਗਾ ਵੀ ਇੱਕ ਵੱਖਰੀ ਕਿਸਮ ਦੀ ਜਿਹੜੀ ਖਬਰ ਹੈ ਜਿਹੜੀ ਸਾਡੇ ਦਰਸ਼ਕਾਂ ਤੱਕ ਜਾਣੀ ਚਾਹੀਦੀ ਹੈ, ਉਹਨਾਂ ਨੂੰ ਲੱਗਣਾ ਚਾਹੀਦਾ ਵੀ ਹਿੰਦੁਸਤਾਨ ਦੇ ਵਿੱਚ ਸਾਰਾ ਕੁਝ ਨੈਗੇਟਿਵ ਨਹੀਂ, ਕੁਝ ਇਸ ਤਰੀਕੇ ਦਾ ਵੱਖਰੀ ਤਰ੍ਹਾਂ ਦਾ ਹੋਇਆ ਕਿ ਭਾਵੇਂ ਕਿ ਅਸੀਂ ਇਸ ਗੱਲ ਨੂੰ ਜਾਇਜ਼ ਨਹੀਂ ਸਮਝਦੇ ਵੀ ਪਤਨੀ ਦੀ ਮੌਤ ਹੋ ਗਈ ਤੇ ਪਤੀ ਨੇ ਮਰਨਾ, ਇਹ ਇਹਨੂੰ ਅਸੀਂ ਠੀਕ ਨਹੀਂ ਸਮਝਦੇ। ਇਹ ਵੀ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਦਾ ਮਾਮਲਾ ਹੀ ਹੈਗਾ, ਨਹੀਂ ਸੀ ਇਹੋ ਜਿਹੀ ਗੱਲ ਹੋਣੀ ਚਾਹੀਦੀ, ਪਰ ਬੰਦੇ ਨੇ ਕਰ ਲਈ ਹੈ। ਹੋ ਸਕਦਾ ਉਹਨਾਂ ਦੋਨਾਂ ਮੀਆਂ ਬੀਬੀ ਦਾ ਬਹੁਤ ਜ਼ਿਆਦਾ ਆਪਸੀ ਪਿਆਰ ਹੋਵੇ, ਉਹਨਾਂ ਨੂੰ ਲੱਗਾ ਹੋਵੇ ਵੀ ਪਤਨੀ ਗਈ ਤੇ ਹੁਣ ਇਸ ਸੰਸਾਰ 'ਚ ਇਕੱਲੇ ਕੀ ਰਹਿਣਾ, ਆਪਾਂ ਵੀ ਚੱਲੀਏ। ਸੋ ਨੀਲਾਮਣੀ ਸਾਂਬਰ ਜਿਹੜੇ ਆ ਉਹ ਆਪਦੀ ਪਤਨੀ ਦੇ ਨਾਲ ਇਸ ਸੰਸਾਰ ਨੂੰ ਛੱਡ ਗਏ। ਇਹ ਇੱਕ ਵੱਖਰੀ ਕਿਸਮ ਦਾ ਮਾਮਲਾ ਜਿਹੜਾ ਉਹ ਆਇਆ। ਜੀ ਤੇ ਜੋ ਅਗਲੀ ਖਬਰ ਹੁਣ ਇਸਦੇ ਵੱਲ ਰੁਕ ਕਰ ਰਹੇ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵਿੱਚ ਬਾਦਲ ਦਲ ਦਾ ਤੀਜੀ ਵਾਰ ਕਬਜ਼ਾ ਹੋ ਗਿਆ ਤੇ ਕਾਫੀ ਹਾਈਐਸਟ ਵੋਟਸ ਮਿਲੇ ਇਹਨਾਂ ਨੂੰ। ਦੇਖੋ ਇਹਨਾਂ ਚੋਣਾਂ ਨੂੰ ਲੈ ਕੇ ਕਾਫੀ ਰੌਲਾ ਰੱਪਾ ਸੀਗਾ ਜੀ, ਬਹੁਤ ਗੱਲਬਾਤ ਹੋਈ। ਜਿਹੜੇ ਅਕਾਲ ਤਖ਼ਤ ਸਾਹਿਬ ਦੇ ਸਾਬਕਾ ਜਥੇਦਾਰ ਆ ਭਾਈ ਰਣਜੀਤ ਸਿੰਘ, ਉਹਨਾਂ ਨੇ ਵੀ ਆਪਣਾ ਇੱਕ ਵੱਖਰਾ ਅਕਾਲੀ ਲਹਿਰ ਨਾਂ ਦੀ ਪਾਰਟੀ ਬਣਾਈ। ਜਿਹੜੇ ਸਾਬਕਾ ਪ੍ਰਧਾਨ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਨਾ ਭਰਾ, ਉਹਨਾਂ ਦੀ ਆਪਣਾ ਇੱਕ ਦਲ ਹੈਗਾ ਸ਼੍ਰੋਮਣੀ ਅਕਾਲੀ ਦਲ ਦਿੱਲੀ, ਉਹਨੂੰ ਲਿਖਦੇ ਹੋ। ਇਸਦੇ ਨਾਲ ਹੀ ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜੀਤ ਸਿੰਘ ਜੀ ਕੇ, ਉਹਨਾਂ ਨੇ ਆਪਣੀ ਜਾਗੋ ਪਾਰਟੀ ਬਣਾਈ। ਇਸ ਤਰੀਕੇ ਨਾਲ ਤਿੰਨ ਧਿਰਾਂ ਅਤੇ ਚੌਥੀ ਜਿਹੜੀ ਅਫੀਸ਼ ਜਿਹੜੀ ਹੈ ਸੀਗੀ ਉਹ ਇੱਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਉਹਨਾਂ ਦਾ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ ਜਿਹੜਾ ਸੀਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ। ਇਹ ਚਾਰ ਤਰ੍ਹਾਂ ਦੀਆਂ ਲੋਕ ਜਿਹੜੇ ਆ ਚੋਣਾਂ ਲੜ ਰਹੇ ਸੀਗੇ। ਇੱਕ ਤਲਵਿੰਦਰ ਸਿੰਘ ਮਰਵਾਹ ਦੀ ਅਗਵਾਈ ਦੇ ਵਿੱਚ ਆਜ਼ਾਦ ਗਰੁੱਪ ਵੀ ਸੀਗਾ, ਉਹਦੇ ਵਿੱਚ ਜਿਹੜੀਆਂ ਵਿਰੋਧੀ ਧਿਰ ਦੀਆਂ ਵੋਟਾਂ ਜਿਹੜੀਆਂ ਉਹ ਵੰਡੀਆਂ ਗਈਆਂ। ਇਸ ਕਰਕੇ ਅਕਾਲੀ ਦਲ ਬਾਦਲ ਨੂੰ ਤੀਜੀ ਵਾਰੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣ ਜਿਹੜੀਆਂ ਕਮੇਟੀ ਦੇ ਉੱਪਰ ਕਾਬਜ਼ ਹੋਣ ਦਾ ਮੌਕਾ ਮਿਲ ਗਿਆ। ਇਹ ਉਹਨਾਂ ਦੀ ਜਿਹੜੀ ਚੌਥੀ ਜਿਹੜੀ ਹੈ ਤੀਜੀ ਜਿੱਤ ਹੋ ਗਈ ਹੈ। ਭਾਵੇਂ ਕਿ ਜਿਹੜਾ ਸਿਰਸਾ ਹੋਣੀ ਆ ਉਹ ਪੰਜਾਬੀ ਬਾਗ ਇਲਾਕੇ ਦੇ ਵਿੱਚੋਂ 500 ਤੋਂ ਵੱਧ ਵੋਟਾਂ ਦੇ ਫਰਕ ਨਾਲ ਹਾਰ ਗਏ, ਉਹਨਾਂ ਦੀ ਵੱਡੀ ਹਾਰ ਹੋਈ ਹੈ। ਜਿਹੜਾ ਹਾਰ ਦੇ ਮਾਰਜਨ ਜਿਹੜੇ ਆ ਉਹ ਬਹੁਤ ਜ਼ਿਆਦਾ ਨੀਗੇ, ਉਹਨਾਂ ਨੂੰ ਵੱਧ ਵੋਟਾਂ ਦੇ ਫਰਕ ਨਾਲ ਹਾਰੇ ਆ। ਸੋ ਜਿਹੜੇ ਸੁਖਬੀਰ ਸਿੰਘ ਬਾਦਲ ਨੇ ਉਹ ਵੀ ਕੱਲ੍ਹ ਦਿੱਲੀ ਦੇ ਵਿੱਚ ਸੀਗੇ, ਉਹਨਾਂ ਐਲਾਨ ਕਰਤਾ ਵੀ ਸਾਡੇ ਵੱਲੋਂ ਜਿਹੜਾ ਇਹ ਹਾਰਨ ਦੇ ਬਾਵਜੂਦ ਇਹੀ ਜਿਹੜੇ ਆ ਸਿਰਸਾ ਹੋਣੀ ਸਾਡੇ ਆਗੂ ਹੋਣਗੇ। ਇੱਕ ਪ੍ਰੋਵੀਜ਼ਨ ਹੈਗਾ ਵੀ ਕੁਝ ਮੈਂਬਰ ਨੋਮੀਨੇਟ ਕਰ ਲਏ ਜਾਂਦੇ ਆ, ਅਤੇ ਮੇਰਾ ਖਿਆਲ ਹੈ ਸਿਰਸਾ ਉਹਨਾਂ ਨੂੰ ਨੋਮੀਨੇਟ ਕਰਕੇ ਹੀ ਦੁਬਾਰਾ ਕਮੇਟੀ ਦਾ ਪ੍ਰਧਾਨ ਬਣਾਇਆ ਜਾਏਗਾ। ਪਰ ਇਹ ਸਵਾਲ ਫਿਰ ਵੀ ਉੱਠੇਗਾ ਕਿ ਇੱਕ ਹਾਰੇ ਹੋਏ ਆਗੂ ਨੂੰ
कि प्रधान बनाया जा सकता या नहीं बनाया जा सकता, जिहड़े दूजियां धिरां इस गल नूं जरूर रौला पाउणगियां, ज्यों क्योंकि सरना होणा दीआं वी विच मैंबर ने, फिर जागो पार्टी दे 3 ने, सरना होणा दे 14 ने, एक आजाद भी जित्तिया जिहड़ा तरविंदर सिंह मरवाहा, सो इह रौला रप्पा जरूर इस गल नूं लै के पवेगा वी तुसीं जित्ते होए दी थां ते हारे होए नूं क्यों बणाउणे, इह सवाल उठेगा। ਇਹ ਦੇਖਣਾ ਹੋਏਗਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕੌਣ ਬਣਦਾ, ਕੀ ਸਿਰਸਾ ਨੂੰ ਬਣਾਇਆ ਜਾਂਦਾ ਜਾਂ ਹਰਮੀਤ ਸਿੰਘ ਕਾਲਕਾ ਉਹਨਾਂ ਨੂੰ ਬਣਾਇਆ ਜਾਂਦਾ, ਇਹ ਸਵਾਲ ਜਿਹੜਾ ਅਗਲੇ ਦਿਨਾਂ ਦੇ ਵਿੱਚ ਅੱਜ ਜਿਹੜਾ ਕਾਫੀ ਮਗੇਗਾ ਵੀ ਕੌਣ ਅਗਵਾਈ ਕਰੇਗਾ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਇਹ ਦੇਖਣਾ ਹੋਏਗਾ। ਚੋਣਾਂ ਦੇ ਵਿੱਚ ਇਹ ਗੱਲ ਵੀ ਚਿੰਤਾਜਨਕ ਸੀਗੀ ਕਿ ਲੋਕਾਂ ਨੇ ਘੱਟ ਜਿਹੜੇ ਲੋਕਾਂ ਨੇ ਹਿੱਸਾ ਲਿਆ, ਕੀ ਕਾਰਨ ਸੀ ਕਿਉਂ ਨਹੀਂ ਹਿੱਸਾ ਲਿਆ, ਇਹ ਗੱਲ ਵੀ ਆਪਣੇ ਆਪ 'ਚ ਅਹਿਮ ਰਹੀ ਹੈ ਵੀ ਇਹ ਮਤਲਬ 8% ਵੋਟਾਂ ਘੱਟ ਪੈਣੀਆਂ, ਇੱਕ ਚਿੰਤਾ ਦਾ ਵਿਸ਼ਾ ਹੈਗਾ, ਮਤਲਬ ਇਹ ਕਿਉਂ ਵਾਪਰਿਆ, ਇਹਦੇ ਬਾਰੇ ਆਪਣੇ ਤੌਰ 'ਤੇ ਇੱਕ ਅਧਿਐਨ ਕਰਵਾਉਣ ਦੀ ਲੋੜ ਹੈਗੀ ਆ, ਕਿਉਂਕਿ ਸਾਡਾ ਜਿਹੜਾ ਪ੍ਰਬੰਧ ਹੈ ਗੁਰਦੁਆਰਿਆਂ ਦਾ ਉਹਦੇ ਵਿੱਚ ਲੋਕ ਦਿਲਚਸਪੀ ਨਾ ਲੈਣ, ਭਾਵੇਂ ਕਿ ਗੁਰਦੁਆਰਿਆਂ ਨੇ ਕੋਰੋਨਾ ਕਾਲ ਦੇ ਵਿੱਚ ਜਿਹੜੀਆਂ ਕਮੇਟੀਆਂ ਉਹਨਾਂ ਕਾਫੀ ਅਹਿਮ ਰੋਲ ਨਿਭਾਇਆ, ਭੂਮਿਕਾ ਨਿਭਾਈ ਹੈ, ਤੋ ਇਸ ਕਰਕੇ ਇਸ ਪ੍ਰਬੰਧ ਦੇ ਵਿੱਚ ਜਿੱਥੇ ਗੜਬੜਾਂ ਨੇ ਉਹਨਾਂ ਨੂੰ ਦੂਰ ਕਰਨ ਦੀ ਲੋੜ ਹੈਗੀ, ਉਹਨਾਂ ਨੂੰ ਦੂਰ ਕੀਤਾ ਜਾਣਾ ਚਾਹੀਦਾ ਤਾਂ ਕਿ ਜਿਹੜੇ ਲੋਕਾਂ ਦਾ ਜਿਹੜਾ ਸਾਡੇ ਪ੍ਰਬੰਧ ਦੇ ਵਿੱਚ ਵਿਸ਼ਵਾਸ ਬਣਿਆ ਰਹੇ, ਲੋਕਾਂ ਨੂੰ ਇਹ ਸੰਕੇਤ ਜਾਣ ਵੀ ਇਹ ਚੰਗਾ ਪ੍ਰਬੰਧ ਜਿਹੜਾ ਹੈਗਾ ਅਤੇ ਇਹ ਬਰਕਰਾਰ ਰਹਿਣਾ ਚਾਹੀਦਾ। ਜਿਹੜਾ ਪੰਚ ਪ੍ਰਧਾਨੀ ਦਾ ਸਿਸਟਮ ਆ, ਜਿਹੜੇ ਜਮਹੂਰੀ ਢੰਗ ਨਾਲ ਫੈਸਲੇ ਲਏ ਜਾਂਦੇ ਆ, ਉਹਨਾਂ ਦੇ ਬਾਰੇ ਚਰਚਾ ਜਿਹੜੀ ਹੈ ਹੋਣੀ ਚਾਹੀਦੀ ਹੈ ਵੀ ਕਿੱਥੇ ਖਾਮੀਆਂ ਕੀ ਰਹੀਆਂ, ਕਿਉਂ ਲੋਕ ਜਿਹੜੇ ਆ ਉਹ ਘੱਟ ਗਿਣਤੀ 'ਚ ਵੋਟਾਂ ਪਾਉਣ ਆਏ, ਭਾਵੇਂ ਕਿ ਉਸ ਦਿਨ ਰੱਖੜੀ ਦਾ ਤਿਉਹਾਰ ਸੀਗਾ, ਇਹ ਵੀ ਇੱਕ ਕਾਰਨ ਮੰਨਿਆ ਜਾ ਰਿਹਾ। ਦੂਜਾ ਕਰੋਨੇ ਨੂੰ ਮੰਨਿਆ ਜਾ ਰਿਹਾ, ਭਾਵੇਂ ਕਿ ਮੈਨੂੰ ਦਿੱਲੀ ਜਾਣ ਦਾ ਮੌਕਾ ਮਿਲਿਆ, ਕਰੋਨੇ ਵਾਲੀ ਗੱਲ ਤਾਂ ਬਾਹਲੀ ਰਹਿ ਨਹੀਂ ਗਈ, ਕੋਈ ਕੋਈ ਕੇਸ ਆ ਰਹੇ, ਠੀਕ ਹੈ ਕੇਰਲਾ ਦੇ ਵਿੱਚ ਕਾਫੀ ਕੇਸ ਆ ਰਹੇ, ਕੇਰਲਾ ਦੇ ਵਿੱਚ ਕੇਸਾਂ ਦੀ ਗਿਣਤੀ ਜ਼ਿਆਦਾ, ਮਤਲਬ ਅੱਜ ਹੀ ਆਇਆ ਵੀ 31,000 ਨਵੇਂ ਕੇਸ ਆ ਗਏ, ਉਹ ਤੋਂ ਲੱਗਦਾ ਇੱਕ ਖਤਰਾ ਲੱਗਦਾ ਕਿਤੇ ਤੀਜੀ ਲਹਿਰ ਸੱਚਮੁੱਚ ਤਾਂ ਨਹੀਂ ਆ ਜਾਏਗੀ, ਮਤਲਬ ਇੱਕ ਸੀਰੀਅਸ ਥ੍ਰੈਟ ਜਿਹੜਾ ਉਹ ਦੁਬਾਰਾ ਫੇਰ ਆ ਰਿਹਾ, ਅਕਤੂਬਰ ਤੱਕ ਕਹਿ ਰਹੇ ਨੇ ਵੈਸੇ, ਹਾਂਜੀ ਸਤੰਬਰ ਅਕਤੂਬਰ, ਮਤਲਬ ਇਹ ਜੇ ਅੱਜ ਕੇਰਲਾ ਦੇ ਵਿੱਚੋਂ ਇੰਨੇ ਕੇਸ ਆ ਜਾਂਦੇ ਤੇ ਇਹ ਇੱਕ ਬੜੀ ਚਿੰਤਾ ਦੀ ਗੱਲ ਹੋਏਗੀ। ਬੀਤੇ ਦਿਨੀ 40,000 ਆਏ ਸੀਗੇ, ਹਾਂਜੀ ਨਹੀਂ ਇੱਕ ਸਟੇਟ ਤੋਂ ਆਉਣਾ, 40,000 ਤਾਂ ਪੂਰੇ ਦੇਸ਼ ਚੋਂ ਇਕੱਠੇ ਹੋਏ ਨਾ, ਵੈਸੇ ਤਾਂ ਸਾਡੇ ਇਸ ਖਿੱਤੇ ਦੇ ਵਿੱਚ ਚੰਡੀਗੜ੍ਹ ਤੋਂ ਮਤਲਬ ਪਿਛਲੇ 3-4 ਦਿਨਾਂ ਤੋਂ 1-2 ਜਾਂ 1-4 ਆਏ ਸੀਗੇ, ਮਤਲਬ ਪੰਜਾਬ ਦੇ ਵਿੱਚ ਵੀ ਬਹੁਤ ਥੋੜੇ, ਹਰਿਆਣੇ ਦੇ ਵਿੱਚ ਵੀ ਬਹੁਤ ਥੋੜੇ, ਇਸ ਕਰਕੇ ਇੱਧਰ ਜਿਹੜੇ ਸਕੂਲ ਕਾਲਜ ਜਿਹੜੇ ਖੁੱਲ ਗਏ, ਸਾਰਾ ਕੰਮ ਆਮ ਵਾਂਗ ਹੋਣ ਲੱਗ ਗਿਆ, ਈਵਨ ਜਿਹੜੇ ਸਾਡੇ ਰੈਸਟੋਰੈਂਟ ਹੈ ਉਹਨਾਂ ਦਾ ਜਿਹੜਾ ਕੰਮ ਕਾਜ ਹੈ ਜਿਹੜਾ ਕਿ ਟੋਟਲ ਠੱਪ ਪਿਆ ਸੀ, 75 ਤੋਂ ਲੈ ਕੇ 80% ਤੱਕ ਨੋਰਮਲ ਹੋ ਗਿਆ, ਇੰਨੀ ਮਤਲਬ ਆਮਦਨ ਜਿਹੜੀ ਵੱਧ ਗਈ। ਲੋਕ ਜਿਹੜੇ ਆ ਸ਼ਨੀਵਾਰ ਐਤਵਾਰ ਨੂੰ ਰੈਸਟੋਰੈਂਟਾਂ ਦੇ ਉੱਪਰ ਕਾਫੀ ਗਿਣਤੀ ਦੇ ਵਿੱਚ ਖਾਣਾ ਖਾਣ ਲੱਗੇ ਤੇ ਉਹਦੇ ਨਾਲ ਉਹਨਾਂ ਦਾ ਕਾਰੋਬਾਰ ਚੱਲ ਪਿਆ, ਇਸੇ ਦੇ ਨਾਲ ਸਾਡੀ ਟੂਰਿਸਟ ਇੰਡਸਟਰੀ ਜਿਹੜੀ ਆ ਉਹਨੂੰ ਵੀ ਸੁੱਖ ਦਾ ਸਾਹ ਆਇਆ, ਲੋਕ ਆਉਣ ਲੱਗੇ ਆ, ਭਾਵੇਂ ਕਿ ਹਿਮਾਚਲ ਨੇ ਕਾਫੀ ਰਿਸਟ੍ਰਿਕਸ਼ਨ ਲਾਈਆਂ ਨੇ, ਇੱਕਦਮ ਜਦੋਂ ਉਹਨਾਂ ਨੇ ਖੋਲਿਆ ਸੀ ਤੇ ਵੱਡੀ ਗਿਣਤੀ ਦੇ ਵਿੱਚ ਲੋਕ ਗਏ ਤੇ ਉੱਥੇ ਕੋਰੋਨਾ ਕੇਸਾਂ ਦੀ ਗਿਣਤੀ ਵੱਧ ਗਈ ਸੀਗੀ, ਇਸ ਕਰਕੇ ਹੁਣ ਉਹਨਾਂ ਨੇ ਲਾਇਆ ਇਸ ਕਿਸਮ ਦੀਆਂ ਪਾਬੰਦੀਆਂ ਲਾਈਆਂ ਵੀ ਜਿਹੜਾ ਆਏਗਾ ਉਹ ਕਰੋਨਾ ਨੈਗੇਟਿਵ ਹੋਣਾ ਚਾਹੀਦਾ, ਉਹਨੇ ਵੈਕਸੀਨੇਸ਼ਨ ਹੋਈ ਹੋਣੀ ਚਾਹੀਦੀ ਹੈ, ਉਹਨੂੰ ਹੀ ਅਸੀਂ ਅਲਾਓ ਕਰਾਂਗੇ, ਭਾਵੇਂ ਕਈ ਲੋਕ ਨਿਕਲ ਜਾਂਦੇ ਉਹਦੇ ਤੋਂ ਬਿਨਾਂ ਵੀ ਨਿਕਲ ਜਾਂਦੇ ਹੋਣਗੇ, ਪਰ ਜ਼ਿਆਦਾਤਰ ਇਹ ਜਿਹੜਾ ਲੋਕਾਂ ਨੂੰ ਵੈਕਸੀਨੇਸ਼ਨ ਵਾਲਿਆਂ ਨੂੰ ਜਾਣ ਦਿੱਤਾ ਜਾਂਦਾ ਜਾਂ ਨੈਗੇਟਿਵ ਰਿਪੋਰਟ ਵਾਲਿਆਂ ਨੂੰ ਜਾਣ ਦਿੱਤਾ ਜਾਂਦਾ, ਸੋ ਇਹ ਜਿਹੜਾ ਮਾਹੌਲ ਬਣਿਆ ਚੰਗਾ ਮਾਹੌਲ ਬਣਿਆ ਅਤੇ ਦੁਬਾਰਾ ਫਿਰ ਜ਼ਿੰਦਗੀ ਜਿਹੜੀ ਉਹ ਧੜਕਣ ਲੱਗੀ ਹੈ, ਲੋਕਾਂ ਨੂੰ ਅਹਿਸਾਸ ਹੋਇਆ ਕਿ ਅਸੀਂ ਚੰਗੇ ਪਾਸੇ ਵੱਲੋਂ ਜਾ ਰਹੇ ਹਾਂ, ਜਿਹੜੀ ਜ਼ਿੰਦਗੀ ਜਿਹੜੀ ਆ ਉਹ ਠੀਕ ਦਿਸ਼ਾ ਦੇ ਵਿੱਚ ਅੱਗੇ ਵਧਣਾ ਸ਼ੁਰੂ ਹੋ ਗਈ ਹੈ। ਇੱਕ ਚੰਗੀ ਜਿਹੜੀ ਖਬਰ ਜਿਹੜੀ ਆ ਇਹ ਆਈ ਕਿ ਆਮ ਜਿਹੜਾ ਪ੍ਰੋਗਰਾਮ ਆ ਜਿਹੜਾ ਜਿਵੇਂ ਪਹਿਲਾਂ ਜ਼ਿੰਦਗੀ ਚੱਲਦੀ ਸੀ ਉਵੇਂ ਚੱਲਣ ਲੱਗਾ। ਜੀ ਅਤੇ ਅਗਲੀ ਖਬਰ ਆ ਰਹੀ ਹੈ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਸੰਸਦ ਅਤੇ ਵਿਧਾਨ ਸਭਾਵਾਂ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਕੇਸ ਛੇਤੀ ਨਿਬੇੜਨ ਜਾਣ। ਦੇਖੋ ਇਹ ਮਾਮਲਾ ਕਾਫੀ ਚਿੰਤਾ ਦਾ ਵਿਸ਼ਾ ਹੈ ਜਿਹਦੇ ਉੱਪਰ ਸੁਪਰੀਮ ਕੋਰਟ ਨੇ ਵੀ ਆਪਣੀ ਚਿੰਤਾ ਜ਼ਾਹਰ ਕੀਤੀ ਹੈ। ਉਹਨਾਂ ਨੇ ਜਿਹੜਾ ਅਟੋਰਨੀ ਜਨਰਲ ਆ, ਸੋਲੀਸੀਟਰ ਜਨਰਲ ਆ ਕੇਂਦਰ ਸਰਕਾਰ ਦਾ, ਉਹਨੂੰ ਤੁਸ਼ਾਰ ਮਹਿਤਾ, ਉਹਨਾਂ ਨੂੰ ਪੁੱਛਿਆ, ਸਵਾਲ ਕੀਤਾ ਵੀ ਇਹ ਜਿਹੜੇ ਜਿਹੜੇ MLA ਚੁਣੇ ਜਾਂਦੇ ਆ, ਜਿਹੜੇ MP ਚੁਣੇ ਜਾਂਦੇ ਆ, ਸੰਸਦ ਮੈਂਬਰ ਬਣ ਜਾਂਦੇ, ਇਹਨਾਂ ਦੇ ਜਿਹੜੇ ਕੇਸ ਆ ਕਿਉਂ ਵਿਦਡਰਾ ਕੀਤੇ ਜਾਂਦੇ? ਜੇ ਕਿਸੇ ਖਿਲਾਫ ਕੋਈ ਖਾਸ ਵਿਤਕਰੇ ਨਾਲ ਕੇਸ ਦਰਜ ਕੀਤਾ ਉਹ ਤਾਂ ਵਿਦਡਰਾ ਹੋਣਾ ਚਾਹੀਦਾ, ਅਦਰਵਾਈਜ਼ ਸੰਸਦ ਮੈਂਬਰਾਂ ਦੇ ਖਿਲਾਫ, ਵਿਧਾਇਕਾਂ ਦੇ ਖਿਲਾਫ
केस विड्रा नहीं होने चाहिए। उन्होंने हाई कोर्टा भी पिछले दिन आदेश किया भी तुहानू एक केस सुनने चाहिए तो इन्होंने केसा का निपटारा होना चाहिए। उन्होंने जिहड़ा सोलिसिटर जनरल है उन्होंने कहा भी केस इन्ने सालों तो क्यों पेंडिंग पे इन्हों का निपटारा क्यों नहीं हो रहा भी तुम सानू इहदा जवाब दिओ। उन्होंने समा दिता तो उन्होंने हुण जवाब देना इस मुद्दे के उपर भी इन्हों केसा का निपटारा किवें होएगा किवें लोगों जी है वह राहत मिलेगी क्यों क्योंकि लोगों नाल जुड़िया लोगों के केस तो भी तीह साल चलते रहेंगे तो जोड़े यूपी के मतलब मेरा ख्याल काफ़ी ज़्यादा केस है जिहड़े सरकार जो बदली योगी आदित्यनाथ की सरकार आई उन्हें एकदम जोड़े जोड़े बीजेपी वाले थे उन्होंने उपर जो केस बने से विड्रा कर ले तो जदों के उन्होंने उम्र कैद तक सजावां होने वाले केस सी। सो यह कहा गया जिहड़ा सुप्रीम कोर्ट आ उन्हें कहा भी केस जिहड़े आ जिहड़े एम एल ए जे एम पी दे बने ये विड्रा नहीं होने चाहिए जिते ये ना हो इन्नी गल आवे सामने भी ये किड़ कड़न लई बनाया सी वो विड्रा कर सकते बाकी केस विड्रा नहीं होने चाहिए। हाई कोर्टा दे नूं बकायदा सुनवाई करके उन्हां दा हल कढ़ना चाहिए। ये एक वड्डी जिहड़ी गलबात जिहड़ी आ होई आ इहदे नाल मेरा ख्याल जिहड़े साडे ला मेकर ने कानून साज इन्हों कह दिता जाता वह भी सोचणगे भी अगे तो जोड़े योजे काम काज नहीं होने चाहिए कि उन्होंने भी सजाव हो इस गल तो थोड़ा जा बचणगे। ये जी है एक सुप्रीम कोर्ट ने इस मामले की सुनवाई करके जो चुने हुए प्रतिनिधि उन्होंने भी लोगों के नेड़े तेड़े लाने का यतन किया। तो हम रुक करते हैं अफगानिस्तान इस खबर वाल कि तालिबान ने दुनिया की सब तो खतरनाक जेल में बंद अतवादी मुला अब्दुल कयूम जाकिर अफगानिस्तान का नवा रक्षा मंत्री नियुक्त कर दिता है। देखो अफगानिस्तान की स्थिति जी है ना वो काफ़ी खराब हैगी सानू इस गल की तो खुशी है मतलब भी उतों अमरीकी गए जां नाटो दियां फौजां गईयां उन्हों जिहड़ा अफगानिस्तान नू आजादाना तौर पर अपने अपने लोग उतों दे राज करनगे चंगी गल यह हैगी है ये किसी नू नहीं इस गल दा है होना चाहिए भी उन्हों लाइसेंस मिले वो किसी दे देश दे उपर जाके को कब्जा करे कब्जा किसी देश ते भी नहीं होना चाहिए ये माड़े कुछ होया सीगा ते वो कब्जे वाली जिहड़ी गल आ उह नहीं होनी चाहीदी। ते अफगानिस्तान दे विच नवीं सरकार किवें बणेगी इहनू लै के विचार वटांदरा चल रहा ते इह भी हैगा वी नाटो देशां दीआं फौजां मेरा ख्याल 31 अगस्त तक आलमोस्ट चले ही जाणियां ते इस करके उन उत्थे सरकार बणेगी। दूजा उन्हां दे अंदर भी इस गल नूं लै के टकराओ होएगा कि पंज शीर दे विच जिहड़ा इलाका उन्हां दा जिहड़ा पिछली वारी भी तालिबान आए सी उदों भी उत्थे नहीं सी राज कर सकी इस वारी भी उत्थे टकराअ दा मामला ਕਿਵੇਂ ਇਹ ਦੇਸ਼ ਅੱਗੇ ਜਾਏਗਾ ਕਿਵੇਂ ਜਿਹੜੇ ਹਿਊਮਨ ਰਾਈਟਸ ਉਹਨਾਂ ਦੀ ਜਿਹੜੀਆਂ ਵਾਇਲੇਸ਼ਨ ਹੋ ਰਹੀਆਂ ਕਿਵੇਂ ਉਹ ਰੁਕਣਗੀਆਂ ਇਸ ਦੇ ਨਾਲ ਹੀ ਜਿਹੜਾ ਮੇਰੇ ਖਿਆਲ 30,000 ਦੇ ਕਰੀਬ ਲੋਕ ਜਿਹੜੇ ਆ ਕਾਬਲ ਹਵਾਈ ਅੱਡੇ 'ਤੇ ਖੜ੍ਹੇ ਆ ਉਹ ਕਿਵੇਂ ਬਾਹਰ ਆਉਣਗੇ ਇਹ ਕਈ ਸਾਰੇ ਸਵਾਲ ਹੈਗੇ ਆ ਜਿਨ੍ਹਾਂ ਦੇ ਅਜੇ ਜਵਾਬ ਜਿਹੜੇ ਆਉਣੇ ਬਾਕੀ ਨੇ। ਜੀ ਜੰਮੂ ਜੀ ਦੇ ਇਸ ਦੇ ਨਾਲ ਹੀ ਸਾਡਾ ਗੁੱਡ ਮਾਰਨਿੰਗ ਸੰਗਤ ਪ੍ਰੋਗਰਾਮ ਇੱਥੇ ਹੀ ਸਮਾਪਤ ਹੁੰਦਾ ਹੈ। ਤੁਹਾਡੇ ਨਾਲ ਫਿਰ ਮੁਲਾਕਾਤ ਹੋਏਗੀ। ਸਤਿ ਸ਼੍ਰੀ ਅਕਾਲ।